ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰਨਾ ਸਾਕੇ ਕੋਏ। ਗੁਰੂਆਂ ਦੀ ਰਚੀ ਬਾਣੀ ਵਿੱਚ ਦਰਜ ਇਹ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਸੱਚਾਈ ਹੈ। ਸਾਡੇ ਵਿੱਚੋਂ ਹਰ ਕਿਸੇ ਨੇ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਅਜਿਹੀ ਘਟਨਾ ਜ਼ਰੂਰ ਵੇਖੀ ਹੋਵੇਗੀ ਜਿਸ ਨੂੰ ਵੇਖ ਕੇ ਸਾਡੇ ਮੂੰਹੋਂ ਆਪ ਮੁਹਾਰੇ ਇਹ ਤੁਕ ਨਿਕਲਦੀ ਹੋਵੇਗੀ। ਜਿਸ ਨੂੰ ਅਕਾਲ ਪੁਰਖ ਨੇ ਬਚਾਉਣਾ ਹੁੰਦਾ ਉਸਨੂੰ ਕੋਈ ਖਤਮ ਨਹੀਂ ਕਰ ਸਕਦਾ, ਅਤੇ ਉਹਨਾਂ ਨੂੰ ਬਚਾਉਣ ਲਈ ਅਕਾਲ ਪੁਰਖ ਇਨਸਾਨ ਦੇ ਰੂਪ ਵਿੱਚ ਹੀ ਬੌੜਦਾ। ਜੰਮੂ ਕਸ਼ਮੀਰ ਦੇ ਹੜ੍ਹ ਪੀੜਤਾਂ ਨੂੰ ਬਚਾਉਣ ਲਈ ਰੱਬ ਇਹਨਾਂ ਨੌਜਵਾਨਾਂ ਦੇ ਰੂਪ ਵਿੱਚ ਬੌੜਿਆ। ਜੰਮੂ ਕਸ਼ਮੀਰ ਦੇ ਇਹਨਾਂ ਸਿਰੜੀ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹਰ ਮੁਸ਼ਕਿਲ ਹਾਲਾਤ ਵਿੱਚੋਂ ਇਨਸਾਨੀ ਜ਼ਿੰਦਗੀਆਂ ਨੂੰ ਬਚਾਇਆ, ਅਤੇ ਬਚਾਇਆ ਵੀ ਬਿਨਾਂ ਕਿਸੇ ਭੇਦ ਭਾਵ ਤੋਂ। ਅਤੇ ਇਹਨਾਂ ਨੌਜਵਾਨਾਂ ਦੀ ਹਿੰਮਤ ਨੂੰ ਉਦੋਂ ਬਲ ਮਿਲਿਆ ਜਦੋਂ ਸਿੱਖ ਰਿਲੀਫ ਦੀ ਟੀਮ ਨੇ ਵੀ ਇਹਨਾਂ ਦਾ ਹੱਥ ਥੰਮਿਆ, ਅਤੇ ਦੋਹਾਂ ਨੇ ਇਕੱਠਿਆਂ ਮਿਲ ਕੇ ਉਸ ਕੁਦਰਤੀ ਸੰਕਟ ਵਿੱਚੋਂ ਮਨੁੱਖੀ ਜਾਨਾਂ ਨੂੰ ਬਚਾਇਆ। ਉਸ ਕੁਦਰਤੀ ਸੰਕਟ ਵਿੱਚ ਇਹਨਾਂ ਦੀਆਂ ਨਜ਼ਰਾਂ ਇਹ ਨਹੀਂ ਦੇਖ ਰਹੀਆਂ ਸਨ ਕਿ ਕੌਣ ਸਿੱਖ ਹੈ, ਕੌਣ ਮੁਸਲਿਮ, ਕੌਣ ਹਿੰਦੂ ਅਤੇ ਕੌਣ ਈਸਾਈ। ਇਹਨਾਂ ਨੂੰ ਸਿਰਫ ਨਜ਼ਰੀ ਆ ਰਿਹਾ ਸੀ ਤਾਂ ਇਨਸਾਨ, ਇਨਸਾਨ ਜਿਨ੍ਹਾਂ ਨੂੰ ਲੋੜ ਸੀ ਜ਼ਿੰਦਗੀ ਦੇ ਵਰਦਾਨ ਦੀ। ਸਿੱਖ ਰਿਲੀਫ ਦੀ ਟੀਮ ਅਤੇ ਜੰਮੂ ਕਸ਼ਮੀਰ ਦੇ ਨੌਜਵਾਨਾਂ ਨੇ ਸਿਰਫ ਜਾਨਾਂ ਹੀ ਨਹੀਂ ਬਚਾਈਆਂ ਬਲਕਿ ਉਸ ਤ੍ਰਾਸਦੀ ਦੀ ਭੇਂਟ ਚੜ੍ਹ ਚੁੱਕੇ ਲੋਕਾਂ ਦੀਆਂ ਮ੍ਰਿਤਕ ਦੇਹਾਂ ਨੂੰ ਵੀ ਅਣਸੁਖਾਵੇਂ ਹਾਲਾਤਾਂ ਵਿੱਚੋਂ ਕੱਢ ਕੇ ਅੰਤਿਮ ਸੰਸਕਾਰ ਕੀਤਾ। ਇਹਨਾਂ ਸਿਰੜੀ ਨੌਜਵਾਨਾਂ ਦੀ ਅਣਥੱਕ ਮਿਹਨਤ ਬਿਨਾਂ ਸ਼ੱਕ ਸ਼ਲਾਘਾਯੋਗ ਹੈ। ਇਹ ਮੇਰੇ ਨਾਲ ਕੁਛ ਉਹ ਲੋਕ ਖੜੇ ਨੇ ਜਿਨ੍ਹਾਂ ਨੂੰ ਕਿ ਉਸ ਰੈਸਕਿਊ ਟੀਮ ਨੇ ਆਪਣੀ ਜਾਨ 'ਤੇ ਖੇਲ ਕੇ ਇਹਨਾਂ ਲੋਕਾਂ ਦੀ ਜਾਨ ਬਚਾਈ ਆ। ਆਓ ਥੋੜ੍ਹੀ ਗੱਲਬਾਤ ਉਹਨਾਂ ਲੋਕਾਂ ਨਾਲ ਕਰਦੇ ਹਾਂ। ਭਈਆ, ਆਪਣਾ ਨਾਮ ਕਿਆ ਹੈ? ਮੇਰਾ ਨਾਮ ਹੈ ਗੁਲਾਮ ਹਾਇਦਰ ਜੀ। ਭਈਆ, ਆਪ ਹਮੇਂ ਬਤਾਈਏ ਕਿ ਉਸ ਰੈਸਕਿਊ ਟੀਮ ਨੇ ਆਪਕੋ ਕੈਸੇ ਬਚਾਇਆ, ਕਹਾਂ ਆਪ ਫਸੇ ਹੋਏ ਥੇ? ਹਾਂ, ਯਸ ਮਕਾਮ ਮੇਂ ਹਮ ਫਸੇ ਹੋਏ ਥੇ। ਜੀ ਆਪਕੋ ਕੁਬਾਇਆ ਆਇਆ ਥਾ, ਆਪਕੋ ਪਾਣੀ ਬਹੁਤ ਥਾ, ਜਿਸ ਨੇ ਹਮਕੋ ਬਚਾਇਆ, ਇਸਕੀ ਟੀਮ ਆਇਆ ਥਾ, ਇਸਕੋ ਘਰ ਸੇ ਨਿਕਾਲਾ ਉਸਨੇ। ਆਓ ਤੁਹਾਨੂੰ ਇੱਕ ਹੋਰ ਫੈਮਿਲੀ ਦੇ ਨਾਲ ਮਿਲਾਉਂਦੇ ਹਾਂ ਜਿਸ ਨੂੰ ਕਿ ਰੈਸਕਿਊ ਟੀਮ ਨੇ ਆਪਣੀ ਜਾਨ 'ਤੇ ਖੇਲ ਕੇ ਬਚਾਇਆ। ਮੇਰੇ ਨਾਲ ਖੜੇ ਨੇ ਉਹ ਮੁਸਲਿਮ ਵੀਰ, ਆਓ ਉਹਨਾਂ ਦੇ ਨਾਲ ਥੋੜ੍ਹੀ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਆਪ ਆਪਣਾ ਨਾਮ ਬਤਾਈਏ। ਹਾਂਜੀ ਸਰ, ਮੇਰਾ ਨਾਮ ਸਲਮਾਨ ਖਾਨ ਹੈ। ਜਮੀ ਭਾਈ ਹੈ, ਅਮਨ ਭਾਈ ਹੈ, ਯੇ ਲੋਕ ਆ ਗਏ। ਬੂਟਸ, ਲਾਈਫ ਜੈਕਟ ਪਹਿਨਾ ਦੀ, ਬੋਟਸ ਮੈਂ ਹਮੇ ਬਿਠਾਇਆ, ਫਿਰ ਇਹਨਾਂ ਨੇ ਹਮੇ ਰੈਸਕਿਊ ਕਰਾਇਆ ਯਹਾਂ ਸੇ। ਆਦਾਬ ਅਮਾ ਜੀ, ਆਪ ਹਮੇ ਬਤਾਈਏ ਕਿ ਉਸ ਰੈਸਕਿਊ ਟੀਮ ਨੇ ਆਪਕੋ ਯਹਾਂ ਸੇ ਕੈਸੇ ਨਿਕਾਲਾ? ਹਮ ਯਹਾਂ ਚਾਰ ਦਿਨ ਸੇ ਫਸੇ ਹੋਏ ਥੇ, ਪੂਰੀ ਫੈਮਿਲੀ, ਕੁਛ ਖਾਣੇ ਕੇ ਲਿਏ ਪਾਣੀ ਨਹੀਂ ਥਾ, ਹਮ ਉੱਪਰ ਚੜੇ। ਯਹਾਂ ਸਰਦਾਰ ਬੇਟੇ ਆਏ ਔਰ ਉਨਮੇਂ ਸੇ ਏਕ ਕਾ ਨਾਮ ਹੈ ਪੱਪੂ ਬਯਾ, ਵੋ ਆਇਆ, ਉਨ੍ਹੋਂਨੇ ਹਮੇ ਨਿਕਾਲਾ। ਤਾਂ ਹਮ ਸ਼ੁਕਰ ਗੁਜ਼ਾਰ ਹੈ ਸਰਦਾਰ ਲੋਗੋ ਸੇ, ਖਾਸ ਕਰ ਪੱਪੂ ਬਯਾ ਸੇ। ਜੇ ਆਪਣੇ ਘਰ ਵੀਰਵਾਰ ਨੂੰ ਸੁੱਤੇ ਹੋਏ ਸਾਂ ਅਤੇ ਸ਼ੁੱਕਰਵਾਰ ਨੂੰ ਸਵੇਰੇ 5:30 ਵਜੇ ਪਾਣੀ ਆ ਗਿਆ। ਪਾਣੀ ਇਸ ਤਰ੍ਹਾਂ ਭਿਆਨਕ ਆਇਆ ਕਿ 5 ਮਿੰਟ ਦੇ ਵਿੱਚ ਇੱਕ ਇੱਕ ਮੰਜ਼ਿਲ ਪਾਣੀ ਥੱਲੇ ਆ ਗਈ, ਉੱਪਰ 1.5 ਮੰਜ਼ਿਲ ਤੱਕ ਪਾਣੀ ਆ ਗਿਆ ਅਤੇ ਅਸੀਂ ਹਾਹਾਕਾਰ ਕਰਨ ਲੱਗੇ। ਬੱਚੇ ਫਸ ਗਏ ਸਨ, ਦਰਾਨੀਆਂ ਫਸ ਗਏ ਸਨ, ਮਰਦ ਫਸ ਗਏ ਸਨ ਅਤੇ ਬਹੁਤ ਅਸੀਂ ਕਰਾਲਦੇ ਰਹੇ ਅਤੇ ਸਾਡੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਪੱਪੂ ਸਿੰਘ ਦੇ, ਉਹਨਾਂ ਟੀਮ, ਇਸਕੋ ਟੀਮ ਦੇ, ਜਿਨ੍ਹਾਂ ਨੇ ਆਪਣੇ ਆਪ ਨੂੰ ਇਸ ਨੂੰ ਪਾਇਆ, ਮੋਹ ਦੇ ਮੂੰਹ 'ਚ ਪਾਇਆ ਅਤੇ ਸਾਡੇ ਬੱਚੇ, ਸਾਡੇ ਬੱਚਿਆਂ ਨੂੰ ਇੱਥੋਂ ਕੱਢ ਕੇ ਸਾਡੇ ਦਰਾਨੀ ਜਾ ਕੇ ਅੱਗੇ ਰੋਡ 'ਤੇ ਰੱਖਿਆ ਅਤੇ ਅੱਗੇ ਗੁਰਦੁਆਰੇ ਉਹਨਾਂ ਨੇ ਰੱਖਿਆ। ਬਹੁਤ ਉਹਨਾਂ ਨੇ ਕੀਤਾ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆਪਣੇ ਸਰਦਾਰ ਵੀਰਾਂ ਨੇ ਜਿਹੜੇ ਰੈਸਕਿਊ ਟੀਮ ਵਾਲੇ ਨੇ, ਇਹਨਾਂ ਨੇ ਸਾਨੂੰ ਬਚਾਇਆ, ਆਪਣੇ ਮੁੰਡੇ ਦੇ ਚੁੱਕ ਚੁੱਕ ਕੇ ਲੈ ਕੇ ਸਾਨੂੰ, ਸਾਡੇ ਛੋਟੇ ਛੋਟੇ ਬੱਚੇ ਕਰਲਾਉਂਦੇ ਸਨ, ਬੋਲਦੇ ਸਨ ਬਚਾਓ ਬਚਾਓ, ਇਹ ਪੱਪੂ ਸਿੰਘ ਇਹਦੀ ਰੈਸਕਿਊ ਟੀਮ ਜਿਹੜੀ ਹੈ, ਇਹਨਾਂ ਨੂੰ, ਇਹਨਾਂ ਸਾਰੇ ਬੱਚਿਆਂ ਨੂੰ, ਸਾਰੇ ਹਸਬੈਂਡਾਂ ਨੂੰ, ਸਾਰੇ ਲੰਗਰ ਕੀ ਸੇਵਾ ਵਾਂ ਕੰਟੀਨਿਊ ਚਲਤੀ ਰਹੀ। ਹਮ ਬਹੁਤ ਥੈਂਕਫੁਲ ਹੈ ਯਹਾਂ ਕੇ ਖਾਲਸਾ ਫਾਈਜ਼ ਕੇ, ਜਿਨ੍ਹੋਂ ਨੇ ਹਮਾਰੀ ਹੈਲਪ ਕੀ, ਹਮੇ ਘਰੋਂ ਸੇ ਬਾਹਰ ਨਿਕਾਲਾ। ਥੈਂਕਸ ਅ ਲੋਟ ਜੀ। ਪ੍ਰਭਜੋਤ ਸਿੰਘ ਮੇਰਾ ਨਾਮ ਹੈ ਜੀ। ਪ੍ਰਭਜੋਤ ਸਿੰਘ ਜੀ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਤੁਹਾਨੂੰ ਇੱਥੋਂ ਪਾਣੀ ਦੇ ਵਿੱਚੋਂ ਕੱਢ ਕੇ ਔਰ ਕਿਤੇ ਸੇਫ ਜਗ੍ਹਾ ਤੇ ਰੱਖਿਆ ਗਿਆ? ਅਸੀਂ ਜੀ ਦੂਜੇ ਘਰ ਵਿੱਚ ਸਾਂ, ਜਦੋਂ ਅਸੀਂ ਨਿਕਲੇ ਨਾ, ਸਾਨੂੰ ਇੱਕ ਲਾਈਫ ਜੈਕਟ ਨਿਕਾਲੀ ਗਈ, ਫਿਰ ਅਸੀਂ ਇੱਕ ਬੋਰਡ 'ਤੇ ਨਿਕਲੇ, ਫਿਰ ਸਾਨੂੰ ਪੱਪੂ ਅੰਕਲ ਦਾ
ਉਹਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਮੈਨੂੰ ਬੜੀ ਹੈਲਪ ਕੀਤੀ ਹੈ ਡੈਡ ਬੋਡੀਆਂ ਕਟਾਉਣ ਵਿੱਚ। ਇਹ ਤੁਸੀਂ ਡੈਡ ਥੋੜੇ ਮੇਰੇ, ਇਹਦੇ ਨਾਂ ਆਸ਼ੂ, ਇਹਦੇ ਨਾਂ ਕਾਜਲ ਹੈਗਾ। ਇਹਨਾਂ ਨੇ ਬੜੀ ਹੈਲਪ ਕੀਤੀ ਹੈਗੀ ਹੈ। ਇਹ ਵੀ ਇੱਕ ਇਨਸਾਨ ਤੋਂ ਜ਼ਿਆਦਾ ਇਹਨਾਂ ਨੇ ਕੰਮ ਕੀਤਾ ਹੋਇਆ। ਔਰ ਜਿਹੜੀ ਮੇਰੀ ਰੈਸਕਿਊ ਟੀਮ ਸੀ ਪੂਰੀ ਐਗਜ਼ਾਸਟ ਹੋਈ ਪਈ ਹੈ ਇਸ ਕਰਕੇ। ਹੁਣ ਮੈਂ ਲਾਸਟ ਵਿੱਚ ਇਹੀ ਬੇਨਤੀ ਕਰਾਂਗਾ ਸਿੱਖ ਰਿਲੀਫ ਅੱਗੇ ਕਿ ਸਾਨੂੰ ਥੋੜ੍ਹੇ ਅੱਗੇ ਹੈਲਪ ਕਰਨ, ਕਿਉਂਕਿ ਮੈਂ ਕਿੱਥੇ ਵਾਹਿਦ ਬੰਦਾ ਜਿਹੜਾ ਜੇ ਐਂਡ ਕੇ ਵਿੱਚ ਇੱਕ ਵਾਹਿਗੁਰੂ ਐਡਵੈਂਚਰ ਦੇ ਨਾਂ ਤੋਂ ਜਿਹੜਾ ਵਾਹਿਗੁਰੂ ਐਡਵੈਂਚਰ ਹੈਗਾ ਇੱਥੇ ਮੈਂ ਚਲਾ ਰਿਹਾ, ਅਤੇ ਮੈਨੂੰ ਥੋੜ੍ਹੀ ਜਿਹੀ ਹੈਲਪ ਕਰਨ ਕਿਸੇ ਵੀ ਤਰੀਕੇ ਨਾਲ, ਜਿਹੜਾ ਮੈਂ ਇਕਿਊਪਮੈਂਟ ਲਿਆ ਸਕਾਂ, ਇਹਨਾਂ ਬੰਦਿਆਂ ਨੂੰ ਟ੍ਰੇਨ ਕਰ ਸਕਾਂ, ਬੱਚਿਆਂ ਨੂੰ ਟ੍ਰੇਨ ਕਰ ਸਕਾਂ, ਅੱਗੇ ਆਇਟ ਤੋਂ ਜਿਹੜੇ ਵੀ ਇਹੋ ਜਿਹੇ ਹਾਲਾਤ ਹੋਣਗੇ ਉਸ ਕਰਕੇ ਸਾਡੀ ਸਿੱਖ ਕੌਮ ਹਮੇਸ਼ਾ ਤਿਆਰ ਰਹੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਨਾਂ ਦੇ ਦੱਸੇ ਮਾਰਗ ਤੇ ਚੱਲਦਿਆਂ ਸਿੱਖ ਰਿਲੀਫ ਵੱਲੋਂ ਮਨੁੱਖਤਾ ਦੀ ਭਲਾਈ ਲਈ ਹੋਰ ਵੀ ਅਨੇਕਾਂ ਕਾਰਜ ਕੀਤੇ ਜਾ ਰਹੇ ਨੇ। ਇਹਨਾਂ ਕਾਰਜਾਂ ਵਿੱਚ ਜੇ ਤੁਸੀਂ ਵੀ ਆਪਣਾ ਕਿਸੇ ਪ੍ਰਕਾਰ ਦਾ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਦਿੱਤੇ ਅਕਾਊਂਟ ਨੰਬਰ 'ਤੇ ਆਪਣਾ ਦਸਵੰਧ ਭੇਜ ਸਕਦੇ ਹੋ।